सारे सज्जना मित्रों मेरे वालों प्यार भरी सत श्री अकाल प्रवान हो जी। की हाल चाल ने सब तो ठीक ठाक हो। तो अज गल कर लगे जी नैक्सट वीडियो बारे। तो एक पहला वीडियो पाई से दसया गया भी जो लाइसेंस का खर्चा आ वो बारे वीडियो बना के पाई जाएगी। तो वो लाइसेंस का खर्चा की आ जिनी कि बारे नॉलेज आ वो अज दसन लगे हाँ पूरी एक्सप्लेन कर लगे हाँ। तो सब तो पहला जी आपको चाहिए लाइसेंस बनाने लिए इतने आजाद वीजा जिन्हों ओपन वर्क परमिट कह दें। आजाद वीजे का खर्चा है 9 to 13 हज़ार के रियाल के करीब करीब 9 to 13 हज़ार के मिल जाता 11 का 12 का 10 का इदा तो अलग अलग खर्चा आ अलग अलग बंद अलग अलग रेट के वीजा मिल जाता किसी का घट रेट मिल जाता किसी को वध रेट मिल जाता। तो वीजा लैन वेले ये गल जरूर ध्यान रखनी है भी वीजा कंपनी का हो जिमें जड़ा वीजा लैंदा उन्होंने पता ही होंगे आ भी कंपनी का वीजा होना चाहिए। तो किसी बद्दू का घर का हाउस वीजा जोड़ा वह ना हो बाद फिर तंग परेशान बहुत करते। तो दूजी गल आ वीजा हैवी व्हीकल ड्राइवर का हो ट्रेड जोड़ा। तो हूँ अज तो 2 साल पहला दूसरे ट्रेड पर भी फाइल अपनी लग जाती स्कूल से बट हूँ जी फाइल वो हैवी व्हीकल ड्राइवर का जो ट्रेड का वीजा आ वो फाइल जमा होंगी स्कूल दूजे किसी बंद की नहीं होंगी हूँ फाइल लेंदे नहीं है इसलिए अपन हैवी व्हीकल ड्राइवर का ही वीजा चाहिए। तो उस तो बाद अपन टिकट चाहिए टिकट का जो खर्चा 10 to 15 हज़ार रियाल इंडिया इंडियन रुपीस का आ वो इन्ना का खर्चा होता है। और दूजी गल आ जब आप इतने पहुँच जाने कतर के अपना रूम रेंट और रोटी का खर्चा फूड वगैरह वो 500 to 600 रियाल मंथली आता उस हिसाब आप काउंट कर सकते हैं। 5 महीने 7 महीने 8 महीने जो तक लाइसेंस नहीं बनता वो हिसाब न 500 to 600 रियाल मंथली खर्चा आ जाता फूड और रूम रेंट का। तो फिर आके अपना जब एक तरह पहुँचते हैं इतने आके मैडिकल होंदा फिंगर होंदे आ मैडिकल और फिंगर की रिपोर्ट आने तो बाद अपनी फाइल जी तैयार करवा के जिन्हें अपन सदना या किसी भी वीर ने जिदे थ्रू वीजा लिया जाता वो अपनी फाइल तैयार करवा के दिता लाइसेंस की। तो जो फाइल के डॉक्यूमेंट वो सारे अपनी कंपनी तो लैके दिता तो फाइल तैयार करवा के अपना अपना स्कूल भर सकते हैं फाइल लैके। तो स्कूल फीस का जोड़ा स्कूल का खर्चा आ वह है 4150 रियाल स्कूल की फीस आ। तो उस तो बाद स्कूल का प्रोसैस है जोड़ा वो 4 to 8 महीने करीब करीब लग जाते जे किसी का टैसट एक वरी जिमें स्कूल भरते हैं पूरी फीस तो नहीं होंगे 2 टैसटा चो रह जाता तो फिर उन्हें दोबारा भरना पैंता वह टाइम थोड़ा जहा ज़्यादा लग जाता जेदा फस्ट टाइम बन जाता वो थोड़ा जहा छेती लाइसेंस मिल जाता। तो उस तो बाद जी आई टैसट की फीस हैगी 30 to 50 रियाल के और एवरी टैसट जोड़े हर टैसट की फीस आ 50 रियाल आ मतलब कि सिग्नल टैसट और एल पार्किंग टैसट रोड टैसट ये 3 टैसट इन्हों की फीस 50-50 रियाल आ 150 रियाल बनती तिना की। और जो आप सिग्नल टैसट पास करते हैं तो सिग्नल टैसट पास होने तो बाद लर्निंग लाइसेंस इशू होंगे वो फीस 150 रियाल एक्सट्रा आ ये 150 रियाल और 150 रियाल तो इन दोनों का खर्चा 300 रियाल मिला के यह खर्चा आ जाता है टैसटा का। तो उस तो बाद आ जी सर तो उस तो बाद हैगा टैसट होने तो बाद फाइनल जब टैसट हो जाता तो आप टैसट पास कर जाने तो फिर अपन 300 to 350 के करीब फीस जमा करवानी पैंती है वो होंगी है बाय ATM कैश नहीं होंगी फीस जमा वो ATM के थ्रू अपन जमा करानी पैनी है। तो फिर आप अपना लाइसेंस कढ़वा सकते हैं जो टैसट पास हो जाता। तो दूजी गल पहला जोड़े से जो असी बनाया अच्छ तो 1.5-2 साल पहला लाइसेंस उदो 4 टैसट होंगे सी हूँ थोड़े जे कानून चेंज हुए आ तो फीसा का भी वाधा घाटा होया तो पहला फीसा भी थोड़ी घट सी हूँ थोड़ा जहा जाने के खर्चा वध होया आ। तो जिहड़ियां ऑपरेटरी लैन दियां फीसां सी उन्हां दे विच ज़्यादा वाधा हो गया ऑपरेटरी लैन दियां जिहड़े सिग्नल सी पहलां 6 सिग्नल होंदे सी मोबाइल क्रेन दे ते हुण इक लेटेस्ट यार दोस्त ने स्कूल भरिया उहदा उहने दस्सिया भी जिहड़े स्कूल दे सिग्नल आ उह सेम ट्राले दे जिवें 18 सिग्नल होंदे आ इदां ही हुण उहदे भी 18 सिग्नल करते आ ते फीस दे विच भी वाधा करता आ। और इहदे विच फीस भी वधाती आ ट्राले दी 4150 करती और जिहड़े टैसट सी पहलां 4 मिलदे सी रोड दे टैसट हुण उह 2 रह गए आ। तो जे दोवां दे विच बंदा क्लीयर कर जांदा आ तां लाइसेंस मिल जांदा जे नहीं करदा फिर उहनूं दुबारा स्कूल बनाउणा स्कूल भरना पैंदा आ हाफ कोर्स जां फिर फुल कोर्स। तो दूजी गल इह आ अपने को इंडिया दा लाइसेंस होवे ट्रेलर दा हैवी व्हीकल ड्राइवर दा हैवी ड्यूटी ड्राइवर दा
ਤਾਂ ਬਹੁਤ ਵਧੀਆ। ਉਹਦਾ ਫਾਇਦਾ ਇਹ ਹੋ ਜਾਂਦਾ ਵੀ ਆਪਣੀਆਂ ਜਿਹੜਾ ਹਾਫ ਸਕੂਲ ਹੈ ਉਹ ਭਰਿਆ ਜਾਂਦਾ ਆ। ਉਹਦਾ ਇਹ ਆ ਵੀ ਖਰਚਾ ਥੋੜ੍ਹਾ ਜਿਹਾ ਘੱਟ ਜਾਂਦਾ ਜੇ ਆਪਣੇ ਕੋਲ ਇੰਡੀਆ ਦਾ ਲਾਇਸੈਂਸ ਹੈਗਾ। ਅਤੇ ਇੰਡੀਆ ਦਾ ਲਾਇਸੈਂਸ ਹੋਣਾ ਜ਼ਰੂਰੀ ਆ, ਉਹ ਵੀ ਟਰਾਂਸਪੋਰਟ ਦਾ ਹੈਵੀ ਲਾਇਸੈਂਸ, ਜਿਹੜਾ ਚਿਪ ਵਾਲਾ ਨਹੀਂ ਜਿਹੜਾ ਦੂਜਾ ਹੁੰਦਾ, ਉਹ ਲਾਇਸੈਂਸ ਹੋਣਾ ਚਾਹੀਦਾ। ਉਹ ਹੋਵੇ ਤਾਂ ਆਪਣਾ ਸਕੂਲ ਦਾ ਖਰਚਾ ਥੋੜ੍ਹਾ ਜਿਹਾ ਘੱਟ ਜਾਂਦਾ ਆ। ਦੂਜੀ ਗੱਲ ਇਹ ਆ ਵੀ ਜਿਹੜੇ ਆਈ ਟੈਸਟ ਹੁੰਦੇ ਆ ਉਹ ਕਿਤੇ ਬਾਹਰ ਕਰਵਾਉਣ ਦੀ ਲੋੜ ਨਹੀਂ ਹੈਗੀ ਪੈਸੇ ਖਰਾਬ ਕਰਨ ਦੀ। ਉਹ ਮੈਂ ਵੀ ਪਹਿਲਾਂ ਖਰਾਬ ਕੀਤੇ ਆ ਪੈਸੇ ਜਦ ਸਕੂਲ ਭਰਿਆ ਬ੍ਰਦਰ ਦਾ। ਉਹ ਆਈ ਟੈਸਟ ਜਿਹੜੇ ਉਹ ਸਕੂਲ ਦੇ ਵਿੱਚ ਹੀ ਹੁੰਦੇ ਆ ਹੁਣ, ਅਤੇ ਉੱਥੇ ਹੀ ਉਹ ਹੋਣਗੇ। ਅਤੇ ਜੇ ਕਿਸੇ ਵੀਰ ਨੂੰ ਅੱਖਾਂ ਦੀ ਪ੍ਰੋਬਲਮ ਆ, ਕੋਈ ਵੀ ਵੱਧ ਘੱਟ ਨਜ਼ਰ ਦੀ ਪ੍ਰੋਬਲਮ ਆ, ਅਤੇ ਉਹ ਉੱਥੋਂ ਇਲਾਜ ਇੰਡੀਆ ਤੋਂ ਕਰਵਾ ਕੇ ਆਵੇ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਇਲਾਜ ਕਰਵਾ ਕੇ ਆਉਣਾ ਸਹੀ ਰਹਿੰਦਾ ਆ। ਮੈਡੀਕਲ ਵੀ ਕੋਈ ਪ੍ਰੋਬਲਮ ਨਾ ਹੋਵੇ ਮੈਡੀਕਲ 'ਚ, ਅਤੇ ਉਹਦੀ ਵੀ ਜੇ ਕੋਈ ਪ੍ਰੋਬਲਮ ਆ ਉਹ ਪਹਿਲਾਂ ਆਉਣ ਤੋਂ ਉੱਥੇ ਕਰਵਾ ਕੇ ਆਵੇ ਇਲਾਜ, ਕਿਉਂਕਿ ਇੱਕ ਵਾਰੀ ਵੀਜ਼ਾ ਇਸ਼ੂ ਹੋ ਗਿਆ ਅਤੇ ਜਿੰਨਾ ਖਰਚਾ ਹੋ ਗਿਆ ਵੀਜ਼ੇ 'ਤੇ, ਉਹ ਫਿਰ ਪੈਸੇ ਜ਼ਿਆਦਾ ਉਹ ਡੁੱਬਣ ਦੇ ਚਾਂਸ ਹੁੰਦੇ ਆ, ਉਹ ਮਿਲਣ ਦੇ ਚਾਂਸ ਬਹੁਤ ਘੱਟ ਹੁੰਦੇ ਆ ਜੇ ਆਪਣੀ ਬਾਈ ਦਾ ਵੀ ਕੋਈ ਮੈਡੀਕਲ ਪ੍ਰੋਬਲਮ ਨਿਕਲ ਜਾਂਦੀ ਹੈ ਤਾਂ। ਅਤੇ ਇਸ ਲਈ ਉਹ ਪਹਿਲਾਂ ਉੱਥੇ ਸਾਰਾ ਇਲਾਜ ਕਰਵਾ ਕੇ ਆਉਣਾ ਚਾਹੀਦਾ। ਅਤੇ ਦੂਜੀ ਗੱਲ ਇਹ ਹੁਣ ਇਹ ਤਾਂ ਸੀਗਾ ਇਹ ਲਾਇਸੈਂਸ ਦਾ ਖਰਚਾ ਪੂਰਾ ਪ੍ਰੋਪਰ, ਅਤੇ ਇਹ ਮੈਂ ਤਾਂ ਦੱਸਿਆ ਕਿਉਂਕਿ ਕੁਝ ਕੁ ਬੰਦੇ ਸੀਗੇ ਉਹ ਦੁਬਈ ਵਾਂਗੂ 5 ਲੱਖ 6 ਲੱਖ 7 ਲੱਖ ਲਾ ਕੇ ਠੇਕਾ ਕਰਕੇ ਇੱਥੇ ਆ ਰਹੇ ਸੀ। ਠੇਕਾ ਕਰਨ ਦੀ ਕੋਈ ਵੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਠੇਕਾ ਨਾ ਕਰਿਆ ਜਾਵੇ ਇਸ ਇੱਥੇ ਆ ਕੇ ਲਾਇਸੈਂਸ ਬਣਾਉਣ ਲਈ। ਅਤੇ ਜੋ ਖਰਚਾ ਹੁੰਦਾ ਤੁਹਾਨੂੰ ਦੱਸਤਾ, ਇਹਦੇ ਹਿਸਾਬ ਨਾਲ 3-3.5 ਲੱਖ 4 ਲੱਖ ਲੱਗ ਜਾਵੇ, ਜਿੰਨਾ ਮਰਜ਼ੀ ਖਰਚਾ ਆ ਜਾਵੇ। ਉਹਦਾ ਫਾਇਦਾ ਇਹ ਆ ਵੀ ਜੇ ਆਪਣੇ ਕੋਲ ਸਾਰੇ ਪਾਸੇ ਆਪਾਂ ਆਪ ਲਾਏ ਹੋਣਗੇ ਵੀਜ਼ੇ 'ਤੇ, ਆਪਾਂ ਇੱਥੇ ਆ ਕੇ ਆਪ ਬਣਾ ਰਹੇ ਹਾਂ ਲਾਇਸੈਂਸ, ਸਾਰਾ ਖਰਚਾ ਆਪ ਕਰਨੇ ਆ, ਆਪਾਂ ਆਪਣੇ ਪੈਸੇ ਖਰਚ ਕੇ ਆਪਾਂ ਛੇਤੀ ਕੰਮ ਵੀ ਕਰਵਾ ਸਕਦੇ ਹਾਂ। ਜੇ ਆਪਾਂ ਕਿਸੇ ਨੂੰ ਇਕੱਠੇ ਪੈਸੇ ਦੇ ਦਿੰਦੇ ਹਾਂ ਅਤੇ ਆਪਾਂ ਉਹ ਕਿਸੇ ਬੰਦੇ 'ਤੇ ਡਿਪੈਂਡ ਹੋ ਜਾਂਦੇ, ਉਹ ਆਪਣੀ ਮਰਜ਼ੀ ਨਾਲ ਪੈਸੇ ਆਪਾਂ ਨੂੰ ਦਿੰਦਾ, ਆਪਣੀ ਮਰਜ਼ੀ ਨਾਲ ਕੰਮ ਕਰਵਾਉਂਦਾ, ਲੇਟ ਕਰਵਾਉਂਦਾ, ਉਹ ਛੇਤੀ ਗੱਲ ਨਹੀਂ ਸੁਣਦਾ, ਉਲਟਾ ਕਹਿ ਲਓ ਵੀ ਜਾਣੀ ਕਿ ਮਿਹਨਤਾਂ ਕਰਨ ਵਾਲਾ ਕੰਮ ਹੋ ਜਾਂਦਾ। ਪੈਸੇ ਵੀ ਆਪਣੇ ਹੁੰਦੇ ਆ ਅਤੇ ਆਪਣੇ 'ਤੇ ਉਹ ਰੋਹ ਮਾਰਦੇ ਆ ਅਤੇ ਆਪਾਂ ਨੂੰ ਉਹ ਤੰਗ ਪਰੇਸ਼ਾਨ ਕਰਦੇ, ਇਸ ਲਈ ਵੀ ਮਿਹਨਤਾਂ ਕਰਨੇ ਆ ਉਹਨਾਂ ਦੀਆਂ। ਮੈਂ ਇਹ ਠੀਕ ਨਹੀਂ ਸਮਝਦਾ ਵੀ, ਕਿਉਂਕਿ ਆਪਣਾ ਪੈਸਾ ਹੁੰਦਾ, ਆਪਣਾ ਸਾਰਾ ਕੁਛ ਲੱਗਿਆ ਹੁੰਦਾ, ਨਾ ਉਹਨੇ ਸਕੂਲ ਜਾ ਕੇ ਆਪਣਾ ਲਾਇਸੈਂਸ ਬਣਾਉਣਾ ਆ, ਸਕੂਲ ਵੀ ਆਪਾਂ ਨੂੰ ਜਾਣਾ ਪੈਣਾ, ਹਰ ਜਗ੍ਹਾ ਆਪਾਂ ਨੂੰ ਖੁਦ ਨੂੰ ਜਾਣਾ ਪੈਣਾ, ਹਰ ਕੰਮ ਆਪਾਂ ਨੂੰ ਖੁਦ ਕਰਵਾਉਣਾ ਪੈਣਾ। ਗੱਲ ਕੀ ਆ ਵੀ ਪੈਸਾ ਵੀ ਜੇ ਆਪਾਂ ਆਪ ਖੁਦ ਖਰਚੇ ਤਾਂ ਜ਼ਿਆਦਾ ਬੈਟਰ ਆ, ਅਤੇ ਖਰਚਾ ਲਾਇਸੈਂਸ ਦਾ ਵੱਧ ਆ ਜੇ ਘੱਟ ਆ, ਜੋ ਆਪਣੇ ਹੱਥੀਂ ਹੋਊਗਾ ਅਤੇ ਆਪਾਂ ਨੂੰ ਪਤਾ ਲੱਗੂਗਾ ਵੀ ਹਾਂ ਇੰਨਾ ਖਰਚਾ ਹੋ ਗਿਆ। ਅਤੇ ਉਹ ਕਿਸੇ ਨਾਲ ਠੇਕਾ ਕਰਨ ਦੀ ਇੱਦਾਂ ਉਹਦੀ ਕੋਈ ਜ਼ਰੂਰਤ ਨਹੀਂ ਹੈਗੀ, ਜੇ ਕਿਸੇ ਨੇ ਆਉਣਾ ਹੈ ਤਾਂ ਆਪ ਆਪਣੇ ਹੱਥੀਂ ਸਾਰਾ ਪ੍ਰੋਸੈਸ ਇਹ ਕਰੇ, ਨਾਲੇ ਬੰਦੇ ਨੂੰ ਹੋਰ ਨੌਲੇਜ ਮਿਲਦੀ ਹੈ ਅਤੇ ਪਤਾ ਲੱਗਦਾ ਵੀ ਕਿੱਦਾਂ ਉਹ ਲਾਇਸੈਂਸ ਬਣਦਾ ਹੈ, ਸਾਰਾ ਪ੍ਰੋਸੈਸ ਕੀ ਆ। ਅਤੇ ਜੇ ਕਿਸੇ ਨੇ ਆਉਣਾ ਆ ਬਿਲਕੁਲ ਸੋਚ ਸਮਝ ਕੇ ਆਪਦਾ ਆਵੇ, ਕਿਉਂਕਿ ਇੱਥੇ ਆ ਕੇ ਲਾਇਸੈਂਸ ਬਣਾਉਣਾ ਔਰ ਕੰਮ 'ਤੇ ਚੜ੍ਹਨਾ ਬਹੁਤ ਹੀ ਜ਼ਿਆਦਾ ਔਖਾ ਅੱਜ ਦੀ ਡੇਟ 'ਚ, ਇੰਨੇ ਕੁ ਸਟਰਗਲ ਆ ਵੀ ਜਿਹੜਾ ਆਪਾਂ ਉਸ ਚੀਜ਼ ਦਾ ਅੰਦਾਜ਼ਾ ਵੀ ਲਾ ਨਹੀਂ ਸਕਦੇ, ਵੀ ਆਪਣੇ ਸੋਚ ਵੀ ਨਹੀਂ ਸਕਦੇ ਵੀ ਇੰਨੇ ਜ਼ਿਆਦਾ ਸਟਰਗਲ ਇੱਥੇ ਅੱਜ ਦੀ ਡੇਟ ਦੇ ਵਿੱਚ ਕਰਨੀ ਪੈ ਰਹੀ, ਕਿਉਂਕਿ ਹਾਲਾਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ, ਹਾਲਾਤ ਇੰਨੇ ਵਧੀਆ ਨਹੀਂ ਰਹੇ। ਮੇਰੀ ਤਾਂ ਹੁਣ ਲਾਸਟ 'ਤੇ ਇਹੀ ਰਿਕੁਐਸਟ ਆ, ਮੈਂ ਖਰਚੇ ਬਾਰੇ ਪਹਿਲਾਂ ਦੱਸਿਆ ਸੀ ਵੀ ਵੀਡੀਓ 'ਚ ਵੀ ਦੱਸਾਂਗੇ ਪੂਰਾ, ਅਤੇ ਉਹ ਐਕਸਪਲੇਨ ਕੀਤਾ। ਹੁਣ ਲਾਸਟ 'ਤੇ ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਇਹ ਆ ਵੀ, ਕਿਉਂਕਿ ਹਾਲਾਤ ਸਾਰਿਆਂ ਨੂੰ ਪਤਾ ਵੀ ਕਤਰ ਦੇ ਬਾਰਡਰ ਵਗੈਰਾ ਬੰਦ ਹੋਣ ਕਰਕੇ ਕਿੰਨੇ ਕੁ ਜ਼ਿਆਦਾ ਖਰਾਬ ਚੱਲਦੇ ਪਏ ਆ, ਸਾਰਿਆਂ ਨੂੰ ਪਤਾ ਹੀ ਆ। ਉਸ ਦੇ ਕਾਰਨ ਕੰਮ ਜਿਹੜੇ ਆ ਕੰਪਨੀਆਂ ਦੇ ਬਿਲਕੁਲ ਠੱਪ ਹੋ ਚੁੱਕੇ ਆ, ਅਤੇ ਲਾਇਸੈਂਸ ਵਾਲਾ ਬੰਦਾ ਕਤਰ ਦੇ ਵਿੱਚ ਬਹੁਤ ਜ਼ਿਆਦਾ ਬੈਠਾ, ਲਾਇਸੈਂਸ ਬਹੁਤ ਬੰਦਿਆਂ ਦਾ ਬਣ ਚੁੱਕਾ ਆ, ਅਤੇ ਇਸ ਕਰਕੇ ਹੁਣ ਕੋਈ ਕੰਮ ਨੂੰ ਨਹੀਂ ਕਹਿ ਰਿਹਾ ਵੀ ਕੋਈ ਵੀ ਕੰਮ ਦੇ ਪਾਵੇ। ਮਦੀਰ ਵੀ ਬਹੁਤ ਹੀ ਜ਼ਿਆਦਾ ਜਾਣੀ ਕਿ ਕਹਿ ਲਓ ਵੀ ਤੰਗ ਪਰੇਸ਼ਾਨ ਕਰਦੇ ਜਿਹੜੇ ਰਬਾਬ ਆ, ਅਤੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੀਆਂ ਬੰਦਿਆਂ ਸੈਲਰੀਆਂ ਫਸੀਆਂ ਸੀ ਜਿਹੜੀਆਂ ਮਿਲੀਆਂ ਨੇ, ਕਈਆਂ ਦੇ ਪੈਸੇ ਮਰੇ ਆ। ਅਤੇ ਹੁਣ ਜਿਹੜੇ ਮੋਰੇ ਰਬਾਬ ਸੀ ਉਹ ਪਹਿਲਾਂ ਤਾਂ ਵਧੀਆ ਚੱਲਦੇ ਸੀ, ਜਿਹੜੇ ਹੁਣ ਆਹ ਕਾਰਨ ਬਣੇ ਆ, ਇਹ ਹਾਲਾਤ ਬਣੇ ਆ, ਇਹਨਾਂ ਕਰਕੇ ਹੁਣ ਅੱਗਿਓਂ ਵੀ ਪੇਮੈਂਟਾਂ ਨਹੀਂ ਮਿਲਦੀਆਂ ਮਜ਼ਦੂਰਾਂ ਨੂੰ ਵੀ, ਰਬਾਬਾਂ ਨੂੰ ਵੀ, ਅਤੇ ਉਹ ਹੁਣ ਸੈਲਰੀਆਂ ਵੀ ਨਹੀਂ ਦੇ ਪਾਉਂਦੇ, ਅਤੇ ਸੈਲਰੀਆਂ ਨੂੰ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ। ਅਤੇ ਆਯਾਤ ਵੀ ਜਿੱਥੇ ਜਿਹੜਾ ਵੀ ਕਹਿ ਲਓ ਵੀ ਲਾਇਸੈਂਸ ਬਣ ਜਾਂਦਾ, ਪਰ ਜੇ ਕੰਮ ਕਰਨ ਅੱਜ ਦੀ ਡੇਟ 'ਚ ਆ ਗਏ ਤਾਂ ਬਹੁਤ ਜ਼ਿਆਦਾ ਔਖਾ ਹੋ ਗਿਆ। ਅਤੇ ਜਿਹੜਾ ਨਵਾਂ ਬੰਦਾ ਆ, ਜਿਹੜਾ ਨਵਾਂ ਲਾਇਸੈਂਸ ਬਣਦਾ ਜਿਹੜਾ ਜਿਹਦਾ, ਉਹਨੂੰ ਕੰਮ ਨਹੀਂ ਮਿਲਦਾ, ਉਹ 1-2 ਸਾਲ ਪੁਰਾਣਾ 3 ਸਾਲ ਪੁਰਾਣਾ ਲਾਇਸੈਂਸ ਮੰਗਦੇ ਆ, ਜਿਹਨਾਂ ਕੋਲ ਕੰਮ ਵੀ ਦੇਖਣ ਬਾਰੇ ਪੁੱਛਣ ਬਾਰੇ ਜਾਂਦੇ ਆ ਬੰਦੇ। ਅਤੇ ਉਹੀ ਗੱਲ ਆ ਵੀ ਦੁਬਈ ਵਾਲਾ ਹਾਲ ਹੋ ਗਿਆ ਵੀ ਦੁਬਈ 'ਚ ਵੀ ਜਿਵੇਂ 2 ਸਾਲ ਪੁਰਾਣਾ ਲਾਇਸੈਂਸ ਮੰਗਦੀ ਆ ਕੰਪਨੀ, ਇੱਦਾਂ ਹੀ ਇੱਥੇ ਮਦੀਰ ਔਰ ਰਬਾਬ ਜਿਹੜੇ ਕੰਪਨੀ ਆ ਉਹ 2-2 ਸਾਲ ਪੁਰਾਣਾ ਲਾਇਸੈਂਸ ਮੰਗਦੇ ਆ, ਅਤੇ ਕਈ ਬੰਦੇ ਫਿਰ ਲਾਇਸੈਂਸ ਬਣਾਉਂਦੇ ਆ ਅਤੇ ਉਹ ਵਾਪਸ ਇੰਡੀਆ ਚਲਾ ਜਾਂਦੇ ਆ, ਜਦੋਂ 1-6 ਮਹੀਨੇ ਬਾਅਦ ਫਿਰ ਆ ਕੇ ਉਹ ਜਾਂ ਫਿਰ ਕੰਪਨੀ ਸਰਚ ਕਰਕੇ ਕੰਪਨੀ 'ਚ ਚੇਂਜ ਲੈ ਲੈਂਦੇ ਆ, ਨਹੀਂ ਫਿਰ ਉਹ ਜੇ ਉਹਨਾਂ ਨੂੰ ਕੰਮ ਮਿਲਦਾ ਤਾਂ ਕੰਮ ਕਰ ਲੈਂਦੇ ਆ। ਇਸ ਕਰਕੇ ਆ ਵੀ ਜਿਹੜੇ ਮਦੀਰ ਆ ਉਹ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ, ਪੈਸਿਆਂ ਤੋਂ ਪੈਸੇ ਨਹੀਂ ਮਿਲਦੇ ਹੈਗੇ ਕੰਮ ਕੀਤੇ ਹੋਏ ਦੇ ਵੀ,
ਤੇ ਹਾਲਾਤ ਆ ਜਿਹੜੇ ਬਾਰਡਰ ਵਗੈਰਾ ਬੰਦ ਹੋਏ ਨਾ ਕਰਕੇ ਬਹੁਤ ਹੀ ਜ਼ਿਆਦਾ ਯਾਨੀ ਕਿ ਖਰਾਬ ਹੋ ਚੁੱਕੇ ਆ ਵੀ ਐਕਸਪਲੇਨ ਵੀ ਨਹੀਂ ਕਰ ਸਕਦੇ। ਸਾਰੀ ਟਰਾਂਸਪੋਰਟ ਖੜ ਗਈ ਆ ਤੇ ਗੱਡੀਆਂ ਦਾ ਯਾਨੀ ਕਿ ਇੰਡਸਟਰੀਅਲ ਏਰੀਆ 'ਚ ਕੋਈ ਹਿਸਾਬ ਨਹੀਂ ਵੀ ਕਿੰਨੀ ਕੁ ਗੱਡੀ ਖੜੀ ਆ। ਤੇ ਜੇ 10 ਬੰਦਿਆਂ ਨੂੰ ਫੋਨ ਕਰੋ ਕੰਮ ਲਈ ਤਾਂ ਉਹਦੇ ਵਿੱਚੋਂ ਇੱਕ ਵੀ ਬੰਦਾ ਹਾਂ ਨਹੀਂ ਕਰਦਾ ਵੀ ਕੰਮ 'ਤੇ ਆ ਜਾਓ ਜਾਂ ਕੰਮ ਹੈਗਾ। ਬਾਕੀ ਕਿਸੇ ਵੀ ਬੰਦੇ ਨੇ ਆਉਣਾ ਆ ਉਹ ਪੈਸੇ ਵਿਆਜ 'ਤੇ ਚੱਕ ਕੇ ਆਪਣਾ ਖਰਚ ਕੇ ਇੱਥੇ ਨਾ ਆਵੇ। ਜਿਹੜੇ ਕੋਈ ਗੁੰਜਾਇਸ਼ ਹੈ ਘਰ ਦੇ ਚੱਲਦੇ ਆ ਜਾਂ ਕਿੱਦਾਂ ਉਹ ਬੰਦਾ ਅੱਗੇ ਲਾਇਸੈਂਸ ਬਣਾਵੇ, ਕਿਉਂਕਿ ਪੈਸਾ ਰਿਕਵਰ ਕਰਨਾ ਕਮਾਉਣਾ ਇੱਥੇ ਆ ਕੇ ਬਾਅਦ ਵਿੱਚ ਇੰਨਾ ਕੁ ਜ਼ਿਆਦਾ ਔਖਾ ਵੀ ਬਹੁਤ ਜ਼ਿਆਦਾ। ਆਪਣੇ ਕੋਲ ਜੇਬ 'ਚ ਲਾਇਸੈਂਸ ਹੁੰਦਾ ਆਪਾਂ ਫਿਰ ਵੀ ਚਾਹ ਕੇ ਕਿਤੇ ਕੰਮ ਨਹੀਂ ਕਰ ਸਕਦੇ ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਜੇ ਬਾਰਡਰ ਵਗੈਰਾ ਓਪਨ ਹੁੰਦੇ ਵੀ ਆ ਤਾਂ ਫਿਰ ਵੀ 2 ਮਹੀਨੇ 3 ਮਹੀਨੇ ਕੰਮ ਚੱਲਦਿਆਂ ਨੂੰ ਲੱਗ ਜਾਣੇ ਆ। ਹਾਲੇ ਕੋਈ ਹਿਸਾਬ ਨਹੀਂ, ਪਤਾ ਨਹੀਂ ਕਦੋਂ ਓਪਨ ਹੋਣਗੇ। 50 ਦਿਨ ਕੱਲ੍ਹ ਹੋ ਚੁੱਕੇ ਆ ਬਾਰਡਰ ਵਗੈਰਾ ਬੰਦ ਹੋਇਆਂ ਨੂੰ। ਕਿਸੇ ਨੇ ਸੋਚਿਆ ਨਹੀਂ, ਸਾਰੇ ਹੀ ਕਹਿੰਦੇ ਵੀ 15 ਦਿਨ 20 ਦਿਨ ਬੰਦ ਰਹੇ ਜੂ, ਪਰ ਇਹ ਤਾਂ ਹੁਣ ਯਾਨੀ ਕਹਿ ਲਓ ਹੱਦ ਨਾਲੋਂ ਵੱਧ ਹੋ ਗਈ। ਇਹਦਾ ਹੁਣ ਅੱਗੇ ਕੋਈ ਪਤਾ ਨਹੀਂ ਵੀ ਕਦੋਂ ਓਪਨ ਹੋਣਗੇ। ਇਸ ਲਈ ਜਿਹੜੇ ਵੀਰਾਂ ਨੇ ਆਉਣੇ ਉਹ ਹਲੇ ਸੋਚ ਵਿਚਾਰ ਕਰ ਲੈਣਾ, ਜਦੋਂ ਤੱਕ ਇਹ ਬਾਰਡਰ ਵਗੈਰਾ ਓਪਨ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਸੋਚ ਸਮਝ ਕੇ ਆਪਦਾ ਫੈਸਲਾ ਕਰਨ ਅਤੇ ਆਉਣ ਬਾਰੇ ਸੋਚਣ। ਮੇਰੀ ਇਹ ਸਲਾਹ ਆ, ਜਦ ਤੱਕ ਨਹੀਂ ਓਪਨ ਹੋ ਜਾਂਦੇ ਉਹ ਵੀਰ ਹਲੇ ਨਾ ਆਉਣ, ਅਤੇ ਉੱਥੇ ਹੀ ਹਲੇ ਦੇਖਣ ਵੀ ਜਦੋਂ ਤੱਕ ਇਹ ਓਪਨ ਨਹੀਂ ਹੋ ਜਾਂਦੇ ਬਾਰਡਰ ਵਗੈਰਾ, ਹਾਲਾਤ ਕੰਮ ਕਰਦੇ ਸਹੀ ਨਹੀਂ ਹੋ ਜਾਂਦੇ ਉਦੋਂ ਤੱਕ ਨਾ ਆਉਣਾ ਤਾਂ ਬੈਟਰ ਆ। ਬਾਕੀ ਜਿਹਨੇ ਆਉਣਾ ਆ ਜਾਂ ਕਿੱਦਾਂ ਆਪਣਾ ਪੈਸਾ ਖਰਚ ਕੇ ਉਹ ਆਪ ਸੋਚ ਸਮਝ ਕੇ ਆਵੇ। ਅਤੇ ਜੇ ਕੋਈ ਵੱਧ ਘੱਟ ਗੱਲ ਕਹਿ ਗਈ ਹੋਵੇ ਤਾਂ ਉਹਦੇ ਲਈ ਖਿਮਾ ਚਾਹੁੰਦੇ ਹਾਂ। ਅਤੇ ਜੇ ਕੋਈ ਗਲਤ ਇਨਫੋਰਮੇਸ਼ਨ ਦਿੱਤੀ ਗਈ ਹੋਵੇ ਜਾਣੇ ਅਣਜਾਣੇ ਵਿੱਚ ਤਾਂ ਉਹਦੇ ਲਈ ਵੀ ਖਿਮਾ ਚਾਹੁੰਦੇ ਹਾਂ। ਅਤੇ ਬਾਕੀ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਸਭ ਨੂੰ ਸਾਰੇ ਤੰਦਰੁਸਤੀਆਂ ਮਾਣੋ ਔਰ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ ਜੀ, ਰੱਬ ਰਾਖਾ।